ਇੱਧਰ ਟਰੱਕ ਦੇ ਹਾਲਾਤ ਵੇਖੋ ਤੁਸੀਂ ਕੀ ਬਣੇ ਪਏ ਆ। ਸਪੈਸ਼ਲ ਵਲੌਗ ਹੋਊਗਾ ਅੱਜ ਪੂਰਾ। ਅੱਜ ਵਿਖਾਉਣੇ ਤੁਹਾਨੂੰ ਕੁਦਰਤ ਦੇ ਨਜ਼ਾਰੇ ਤੇ ਨਾਲੇ ਕੈਨੇਡਾ ਦੇ ਨਜ਼ਾਰੇ। ਸੋ ਹਾਂਜੀ ਮਿੱਤਰੋ, ਆਪਾਂ ਮੋਂਟਾਨਾ ਸਟੇਟ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਇੱਥੇ ਇੰਨਾ ਜ਼ਿਆਦਾ ਮੌਸਮ ਖਰਾਬ ਹੈ, ਤੁਸੀਂ ਹਾਲਾਤ ਵੇਖ ਹੀ ਸਕਦੇ ਜੇ। ਮਗਰ ਵੀ ਚਾਰੇ ਬੰਨੇ ਇੰਨੀ ਜ਼ਿਆਦਾ ਸਨੋ ਪੈਂਦੀ ਪਈ ਆ, -20 ਡਿਗਰੀ ਟੈਂਪਰੇਚਰ ਇਸ ਟਾਈਮ। ਤੇ ਵੇਖ ਲਓ ਚਾਰੇ ਬੰਨੇ ਹਾਲਾਤ ਕਿੰਨੇ ਜ਼ਿਆਦਾ ਖਰਾਬ ਹੋਏ ਪਏ ਆ। ਹੁਣ ਅੱਗੇ ਇਦਾਂ ਹੀ ਆ, ਹਾਲਾਤ ਖਰਾਬ ਹੀ ਮਿਲਨੇ ਆਪਾਂ ਨੂੰ। ਤੇ ਸਾਰਾ ਮੋਂਟਾਨਾ ਸਨੋ ਦੇ ਨਾਲ ਭਰਿਆ ਪਿਆ। ਬਾਕੀ ਹੁਣ ਦੇਖਦੇ ਹਾਂ ਅੱਗੇ ਕਿੱਦਾਂ ਦਾ ਮੌਸਮ ਮਿਲਦਾ ਆਪਾਂ ਨੂੰ, ਤੇ ਫਿਰ ਅੱਗੇ ਮਿਲਦੇ ਹਾਂ ਤੁਹਾਨੂੰ। ਹੁਣ ਇੱਕ ਦਿਨ ਇੱਥੋਂ ਕਾਫੀ ਚੁੱਕ ਲਈਏ ਫਿਰ ਤੁਰਦੇ ਹਾਂ। ਹਾਂਜੀ ਲਓ ਵੀ ਮਿੱਤਰੋ, ਥੋੜਾ ਜਿਹਾ ਆਪਾਂ ਅੱਗੇ ਆਏ ਆ ਤੇ ਮੌਸਮ ਥੋੜਾ ਜਿਹਾ ਹੋਇਆ ਸਾਫ਼, ਧੁੱਪ ਚੜੀ ਆ। ਬਾਕੀ ਇੱਧਰ ਟਰੱਕ ਦੇ ਹਾਲਾਤ ਵੇਖੋ ਤੁਸੀਂ ਕੀ ਬਣੇ ਪਏ ਆ, ਕੁਛ ਨਹੀਂ ਦੀਦਾ ਪਿਆ। ਸਾਰਾ ਟ੍ਰੇਲਰ ਥੱਲਿਓਂ ਆਇਆ, ਪੂਰਾ ਸਨੋ ਨਾਲ ਭਰਿਆ ਪਿਆ। ਤੇ ਬਾਕੀ ਲਾਈਟਾਂ ਲੂਟਾਂ ਵੀ ਇਹੋ ਜਿਹੇ ਮੌਸਮ ਦੇ ਵਿੱਚ ਪੂਰੀਆਂ ਐ ਭਰ ਜਾਂਦੀਆਂ ਮਗਰੋਂ। ਉਹ ਹੁਣ ਆਪਾਂ ਕੀਤੀਆਂ ਸਾਫ਼ ਸਾਰੀਆਂ, ਆ ਪੂਰੀਆਂ ਭਰੀਆਂ ਪਈਆਂ ਸੀ। ਆਹ ਵੇਖ ਲਓ ਕੀ ਹਾਲਾਤ ਬਣੇ ਪਿਆ ਟ੍ਰੇਲਰ ਦੇ। ਤੇ ਕੀ ਸਨੋ ਸਟੋਰਮ ਦੀ ਵਾਰਨਿੰਗ ਆਉਂਦੀ ਪਈ ਸੀ। ਤੇ ਜਿਹੜਾ ਸਟੋਰਮ ਆ ਪਹਿਲਾ ਸਟੋਰਮ ਹੀ ਆ ਐਤਕੀ ਦਾ, ਆਹ ਜਿਹੜੇ ਸਿਆਲ ਦਾ। ਤੇ ਕਾਫੀ ਜ਼ਿਆਦਾ ਸਨੋ ਪਈ ਆ, ਆਹ ਵੇਖ ਸਕਦੇ ਤੁਸੀਂ ਸਾਰਾ ਟਾਇਰ ਭਰਿਆ ਪਿਆ ਸਨੋ ਦੇ ਨਾਲ। ਬਾਕੀ ਇਸ ਟਾਈਮ ਧੁੱਪ ਦੇ ਨਾਲ ਮੌਸਮ ਬੜਾ ਵਧੀਆ ਸਾਫ਼ ਜਿਹਾ ਹੋਇਆ ਪਿਆ ਤੇ ਕੁਝ ਇਦਾਂ ਦਾ ਵਿਊ ਆ, ਵੇਖ ਲਓ। ਬਾਕੀ ਹੁਣ ਜ਼ਿਆਦਾ ਬਾਹਰ ਨਹੀਂ ਰੁਕਿਆ ਜਾਂਦਾ, ਠੰਡ ਕਾਫੀ ਜ਼ਿਆਦਾ ਆ। ਕਰਦੇ ਲਾਈਟਾਂ ਤੇ ਇਦਾਂ ਫਿਰ ਪੂਰੀਆਂ ਜਿਹੜੀਆਂ ਕਵਰ ਹੋ ਜਾਂਦੀਆਂ ਬਰਫ਼ ਦੇ ਨਾਲ। ਤੇ ਇਹ ਵੀ ਰੁਕ ਕੇ ਚੈੱਕ ਕਰਕੇ ਕਲੀਨ ਕਰਨੀਆਂ ਚਾਹੀਦੀਆਂ ਆਪਾਂ ਨੂੰ, ਜ਼ਰੂਰੀ ਆ। ਮਗਰਲੇ ਬੰਦੇ ਨੂੰ ਫਿਰ ਪਤਾ ਨਹੀਂ ਲੱਗਦਾ ਬ੍ਰੇਕ ਲੱਗਦੀ ਪਈ ਆ ਜਾਂ ਕਿੱਦਾਂ ਹਿਸਾਬ ਕਿਤਾਬ ਸਾਰਾ। ਹਾਂਜੀ ਮਿੱਤਰੋ, ਆਪਾਂ ਸਪੋਕਨ ਦੇ ਲਾਗੇ ਪਹੁੰਚ ਚੁੱਕੇ ਹਾਂ ਤੇ ਥੋੜਾ ਰਹਿ ਗਿਆ ਸਪੋਕਨ ਇੱਥੋਂ। ਤੇ ਪਾਇਲਟ ਦਾ ਪੰਪ ਆ ਇਹ, ਤੇ ਇੱਥੇ ਆਪਾਂ ਕਾਫੀ ਚੁੱਕਣ ਲਈ ਰੁਕੇ ਸੀ। ਇੱਥੇ ਦੇ ਵੀ ਹਾਲਾਤ ਵੇਖ ਲਓ, ਪੂਰੀ ਸਨੋ ਪਈ ਜਾਂਦੀ ਆ ਤੇ ਥੱਲੇ ਪੂਰਾ ਚਿੱਟਾ ਹੋਇਆ ਪਿਆ ਤੇ ਟਰੱਕ ਸਲਿੱਪ ਕਰੀ ਜਾਂਦੇ ਪਏ ਆ। ਅੱਗੇ ਹੁਣ ਇੱਥੋਂ ਲੈ ਕੇ ਤੇ ਸਰੀ ਤੱਕ ਪੂਰੀ ਸਨੋ ਆ। ਅੱਗੇ ਆਪਾਂ ਮੁੰਡੇ ਜਿਹੜੇ ਅੱਗੇ ਚੱਲਦੇ ਪਏ ਸੀ ਉਹਨਾਂ ਤੋਂ ਫੋਨ ਕਰਕੇ ਪੁੱਛਿਆ ਤੇ ਉਹ ਕਹਿੰਦੇ ਵੀ ਸਰੀ ਤੱਕ ਪੂਰਾ ਇਦਾਂ ਹੀ ਆ ਹਿਸਾਬ ਕਿਤਾਬ। ਬਾਕੀ ਵੇਖੋ ਚੇਨਾਂ ਚੂਨਾਂ ਨਾ ਪਾਉਣੀਆਂ ਪੈਣ ਰਾਹ 'ਚ, ਬਾਕੀ ਦਾ ਕੋਈ ਨਹੀਂ, ਹੌਲੀ ਹੌਲੀ ਤੁਰੇ ਚੱਲਾਂਗੇ। ਤੇ ਅੱਜ ਦੀ ਜਿਹੜਾ ਸਫ਼ਰ ਆ ਕਾਫੀ ਲੰਬਾ ਹੋਊਗਾ ਕਿਉਂਕਿ ਕਾਫੀ ਟਾਈਮ ਲੱਗਣ ਵਾਲਾ ਆ। ਜਿਹੜੀ 500-600 ਮੀਲ ਆਪਾਂ 8-9 ਘੰਟੇ ਕੱਢ ਲੈਣੀ ਸੀ, ਉਹ ਆਪਾਂ ਨੂੰ 12-13 ਘੰਟੇ ਲੱਗਣੇ ਆ ਆਰਾਮ ਨਾਲ। ਤੇ ਬਾਕੀ ਦੇਖਦੇ ਆ ਅੱਗੇ ਕੀ ਮਾਹੌਲ ਚਾਲ ਬਣਦਾ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ।
ਤੇ ਵਲੌਗ ਨਾਲ ਜੁੜੇ ਰਹੋ। ਇਦਾਂ ਸਪੈਸ਼ਲ ਵਲੌਗ ਹੋਊਗਾ ਅੱਜ ਪੂਰਾ। ਅੱਜ ਵਿਖਾਉਣੇ ਤੁਹਾਨੂੰ ਕੁਦਰਤ ਦੇ ਨਜ਼ਾਰੇ ਤੇ ਨਾਲੇ ਕੈਨੇਡਾ ਦੇ ਨਜ਼ਾਰੇ। ਇਹ ਵੇਖ ਲਓ ਤੁਸੀਂ, ਬਾਰਿਸ਼ ਹੁੰਦੀ ਆ ਸਨੋ ਦੀ। ਜੀ ਸੱਜਣੋ, ਵੇਖ ਹੀ ਸਕਦੇ ਤੁਸੀਂ ਰੋਡ ਦੇ ਹਾਲਾਤ ਕਿੰਨੇ ਜ਼ਿਆਦਾ ਖਰਾਬ ਆ। ਤੇ ਇਦਾਂ ਹੀ ਰੋਡ ਦੇ ਹਾਲਾਤ ਅੱਜ ਆਪਾਂ ਨੂੰ ਸਾਰੇ ਕਿਤੇ ਮਿਲੇ ਆ। ਤੇ ਆ ਆਪਣੇ ਭਰਾ ਜਿਹੜੇ ਆ ਸਾਫ਼ ਕਰਨ ਵਾਲੇ ਰੋਡ, ਇਹ ਸਾਫ਼ ਸਫਾਈ ਨਾਲ ਦੀ ਨਾਲ ਹੀ ਕਰੀ ਜਾਂਦੇ ਆ ਤੇ ਰੋਡ ਚੱਲਣਯੋਗ ਰਹਿੰਦੇ ਆ। ਤੇ ਆਪਣੇ ਟਰੱਕ ਜਿਹੜੇ ਆ ਰੋਡਾਂ ਦੇ ਉੱਤੇ ਚੱਲਦੇ ਰਹਿੰਦੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਰਾਤ ਨੂੰ ਲੱਗੇ ਰਹਿੰਦੇ ਆ ਵਿਚਾਰੇ ਤੇ ਰੋਡ ਸਾਫ਼ ਕਰਦੇ ਆ ਆਪਣੇ ਦੇ ਲਈ। ਬਾਕੀ ਅੱਜ ਹਾਲਾਤ ਸੱਚੀ ਬਹੁਤ ਖਰਾਬ ਸੀ ਸਾਰੇ। ਹਾਂਜੀ ਮਿੱਤਰੋ, ਅੱਜ ਨਾ ਤੁਹਾਨੂੰ ਇੱਕ ਅਮੇਜ਼ਿੰਗ ਚੀਜ਼ ਵਿਖਾਉਣਾ। ਪੰਪ ਦੇ ਉੱਤੇ, ਪਾਇਲਟ ਦੇ ਪੰਪ ਤੇ ਇਸ ਟਾਈਮ ਆਪਾਂ, ਤੇ ਉੱਤੋਂ ਵੇਖ ਲਓ ਸਨੋ ਪਈ ਜਾਂਦੀ ਹੈ ਨਾ ਸਾਰੇ, ਤੇ ਉਧਰੋਂ ਇੱਧਰ ਵੀ ਸਨੋ ਜੇ, ਉਧਰੋਂ ਉੱਤੋਂ ਬਰਫ਼, ਉਧਰੋਂ ਇੱਧਰ ਬਰਫ਼। ਇਹ ਵੀ ਠੰਡ ਦੇ ਵਿੱਚ ਬਰਫ਼ ਲਾਈ ਬੈਠੇ ਆ ਬਾਹਰ। ਤੇ ਇਹ ਇੱਦਾਂ ਓਪਨ ਹੀ ਹੁੰਦੀ ਆ, ਜਿਹੜਾ ਮਰਜ਼ੀ ਇੱਥੋਂ ਆਪਣਾ ਪੈਕਟ ਚੁੱਕੋ, ਪੇ ਕਰੋ ਤੇ ਆਪਣਾ ਲੈ ਜਾਓ। ਬਾਕੀ ਕੋਈ ਤਾਲਾ ਤੁਲਾ ਨਹੀਂ ਲਾਇਆ ਹੁੰਦਾ। ਹਾਂਜੀ ਮਿੱਤਰੋ, ਆਪਾਂ ਹੈਗੇ ਆ ਇਸ ਟਾਈਮ ਬਲੇਨ ਬਾਰਡਰ ਤੇ। ਆਪਾਂ ਕ੍ਰਾਸ ਕਰਨ ਲੱਗੇ ਆ USA ਤੋਂ ਹੁਣ ਕੈਨੇਡਾ ਨੂੰ। ਤੇ ਸਰੀ ਆਪਾਂ ਲਾ ਕੇ ਹੁਣ ਆਪਣੇ ਯਾਰਡ ਦੇ ਵਿੱਚ ਟਰੱਕ, ਤੇ ਫਿਰ ਜਾਵਾਂਗੇ ਘਰੇ। ਹੁਣ ਬਾਰਡਰ ਤੇ ਕੋਈ ਸਵਾਲ ਜਵਾਬ ਕਰੂਗਾ ਆਫਿਸਰ, ਉਸ ਤੋਂ ਬਾਅਦ 'ਚ ਫਿਰ ਆਪਾਂ ਕਰ ਜਾਣਾ ਕ੍ਰਾਸ ਬਾਰਡਰ। Yes, sir. Where both you live? Sorry, sir. Coming from? Miami, Florida. What's the load? Flowers. Just the one pickup? Yes, sir. Where are you delivering the loads here now? Burnaby, sir. Is that this load sealed? Yes, sir. Whose seal is it? Shipper, sir. What about shopping in the U.S.? No, sir. No, nothing. Thank you, sir. ਸੋ ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਘਰੇ। ਤੇ ਇੱਧਰ ਵੇਖੋ, ਆਪਣੀ ਗੱਡੀ ਪੂਰੀ ਸਨੋ ਨਾਲ ਭਰੀ ਪਈ ਆ। ਤੇ ਇਹਨੂੰ ਹੋ ਗਿਆ 8 ਦਿਨ ਖੜੀ ਨੂੰ। ਤੇ ਬਸ ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਗੁੱਡ ਬਾਏ, ਸਤਿ ਸ਼੍ਰੀ ਅਕਾਲ ਜੀ।